ਪੰਡਤਾਂ ਦੇ ਸਿਰਾਂ ਉਤੋਂ ਹੌਮੇ ਵਾਲੀ ਪੰਡ ਲਾ ਕੇ ਠੱਗਾਂ ਨੂੰ ਵੀ ਠੱਗ ਕੇਵੇਂ ਸੱਜਣਾ ਬਣਾਈਦਾ ਜੁਗਤ ਨਾਲ ਜੋਗੀ ਦਾ ਜੋਗ ਪਾਣ ਦੂਰ ਕਰ ਦੱਸ ਦੇਣਾ ਇਤਾਂ ਜੋਗ ਜੋਗੀਆਂ ਕਮਾਈਦਾ ਪਾਣੀ ਪਾਣੀ ਪ੍ਰੋਤ ਕੀਤੇ ਨਹਿਰ ਕੱਟ ਪਾਣੀ ਵਾਲੀ ਸੁਣੀ ਜਾ ਕਹਾਣੀ ਪਾਣੀ ਪੀਤਰਾ ਪਿਲਾਈਦਾ ਸਿੱਧੋ ਮਾਨੁ ਸ਼ੁੱਧ ਕਰੋ ਹੋਮੈ ਨਾਲ ਯੁੱਧ ਕਰੋ ਸਾਧੋ ਮਨ ਸਾਦੇ ਬਿਨਾ ਸਾਧਨਾ ਸੁਦਾਈ ਦਾ ਨੀਵੇਂ ਆਦੇ ਨਾਲ ਬੈਠ ਨੀਵੇਂ ਹੋਕੇ ਨੀਵੇਂ ਆ ਨੂੰ ਅੰਗ ਨਾਲ ਲਾ ਕੇ ਕਿਵੇਂ ਉੱਚ ਹੈ ਬਣਾਈ ਦਾ ਭਾਗੋ ਮੰਦ ਭਾਗੀ ਦੀ ਤਿਆਗ ਸਭ ਖੀਰ ਪੂਰੀ ਕੋਦਰੇ ਦੀ ਰੋਟੀ ਜਾ ਕੇ ਲਾਲੋ ਪਾਂ ਸਖਾਈ ਦਾ ਕੈਸੇ ਵਾੜ ਨਾਲ ਵਾੜ ਦੂਰ ਕੀਤਾ ਵਲੀ ਦਾ ਵੀ ਹੋਸੀਗਾ ਪਾਮਰ ਦਾਨੇ ਦੀ ਦਵਾਈ ਦਾ ਪੰਜੇ ਦੀ ਨਿਸ਼ਾਨੀ ਤੋਂ ਕਹਾਣੀ ਸਭ ਜਾਣੀ ਜਾਂਦੀ ਵਾਲਿਆਂ ਦੇ ਤਾਂ ਕਿਵੇਂ ਸਿੱਧੇ ਰਾਹ ਪਾਈ ਦਾ ਵੱਡੀ ਹੋਵੇ ਮਾਨਤਾ ਤੇ ਕਿੰਨਾ ਉੱਚ ਪੀਰ ਹੋਵੇ ਨਫਾ ਸੰਸਾਰ ਨੂੰ ਨਾ ਉਹਦੀ ਉਚਾਈ ਦਾ ਵੇ ਨਹੀਂ ਨਾਲੋਂ 베ਰ ਫੇਰ ਆਉਣ ਹੱਥ ਖਾਣ ਲਈ ਇੱਕ ਹੱਥ ਨਾਲ ਜਦੋਂ ਡਾਲੀ ਨੂੰ ਝੁਕਾਈਦਾ ਰੋਕੇ ਪਹਾੜੀ ਕੋਈ ਇਹ ਤਾਂ ਨਹੀਂ ਸੀ ਦੱਸਣਾ ਕਿ ਐਡੀ ਵੱਡੀ ਚੀਜ਼ ਕਿਵੇਂ ਹੱਥ ਤੇ ਟਿਕਾਈਦਾ ਦੱਸਣਾ ਤਾਂ ਇਹੋ ਸੀਗਾ ਉਹ ਫੇਰ ਦੱਸ ਜੇ ਤਾਂ ਵਾਲੀਆਂ ਦੇ ਤਾਂ ਕਿਵੇਂ ਸਿੱਧੇ ਰਾਹ ਪਾਈਦਾ ਸੁਰਤ ਵਾਲਾ ਗੱਡਾ ਤੁਰਤ ਗੱਡ ਜਾਂਦਾ ਗਾਰ ਵਿੱਚ ਪਾਰ ਹੋਵੇ ਹੰਮੇ ਦਾ ਜੇ ਦਾਣਾ ਜਨ ਨਰਾਈ ਦਾ ਆਈ ਜਦੋਂ ਹੰਮੇ ਜਾਣ ਗਿਆ ਮਾਨ ਗਈ ਸ਼ਾਨ ਫੱਕਾ ਚੁਗਾ ਦੇਂਦੀ ਰਹਿਣ ਨਹੀਂ ਵੜਈ ਦਾ ਬਲੀਕ ਨਾਰ ਅਹੰਕਾਰੀ ਦੀ ਸੁਰਤ ਹਾਰੀ ਲਾ ਕੇ ਝੋਟਕਾਰੀ ਜੀ ਤੂੰ ਨੂੰ ਸ਼ਰਮਾਈ ਦਾ ਬਲੀਆਂ ਦਾ ਬਲੀ ਹੀ ਤਾਂ ਭਲੀ ਭਾਂਤ ਦੱਸੇ ਠੀਕ ਬਲੀਆਂ ਦਾ ਵਾਲ ਕਿਵੇਂ ਕੱਢ ਕੇ ਵਿਖਾਈ ਦਾ ਵਾਲਾ ਵਹਾਲੇ ਵਲੀ ਤੋਂ ਅੱਲਾ ਵਾਲਾ ਵਲੀ ਬਣੇ ਇੱਕ ਪਾਸੋਂ ਫੁੱਟ ਕੇ ਮੈਂ ਦੂਜੇ ਬੰਨੇ ਲਾਈ ਦਾ ਪੀਰਾਂ ਦੇ ਵੀ ਪੀਰ ਤੇ ਫਕੀਰਾਂ ਦੇ ਫਕੀਰ ਵੱਡੇ ਵਲੀਆਂ ਦੇ ਭਲੀ ਕੰਮ ਕੀਤਾ ਗਵਾਈ ਦਾ ਭੋਗੀਆਂ ਦੇ ਭੋਗ ਛੋਡਵਾਏ ਤੇ ਹਟਾਏ ਰੋਗ ਅੰਤ ਕੌਣ ਪਾਵੇ ਉਹਦੀ ਕੀਮਤੀ ਦਵਾਈ ਦਾ ਨਾਨਕ ਦੇ ਬਿਨਾ ਨਾ ਅਨੱਕ ਜੱਗ ਜਾਣਦਾ ਵਲੀਆਂ ਦੇ ਤਾਂ ਕਿਵੇਂ ਸਿੱਧੇ ਰਾਹ ਪਾਈ ਦਾ